ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵਰਲਡ ਨਿਊਜ਼। ਮੈਂ ਤੁਹਾਡਾ ਰਮਨ ਬਾਜਵਾ। ਖਬਰਾਂ ਦਾ ਵਿਸਥਾਰ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹੁਣ ਤੱਕ ਦੀਆਂ ਹੈਡਲਾਈਨਸ ਤੇ। ਕੈਨੇਡਾ ਵਿੱਚ ਭਾਰਤੀ ਕਿਸਾਨਾਂ ਦੇ ਹੱਕ ਵਿੱਚ ਕੀਤੀ ਗਈ 15ਵੀਂ ਕਾਰ ਰੈਲੀ। ਨੌਜਵਾਨਾਂ ਨੇ 1000 ਕਾਰਾਂ ਰਾਹੀਂ ਕੀਤੀ ਸ਼ਮੂਲੀਅਤ। ਰੈਲੀ ਵਿੱਚ ਪੁੱਜੇ ਪੰਜਾਬੀ ਨੌਜਵਾਨਾਂ ਵੱਲੋਂ ਇੰਡੀਅਨ ਕੌਂਸਲੇਟ ਆਫਿਸ ਦੇ ਸਾਹਮਣੇ ਕੀਤਾ ਗਿਆ ਪ੍ਰਦਰਸ਼ਨ। ਵਿਦੇਸ਼ਾਂ ਵਿੱਚ ਪੰਜਾਬੀਆਂ ਦੇ ਮਾਣ ਵਿੱਚ ਹੋਇਆ ਇੱਕ ਹੋਰ ਵਾਧਾ। ਭੁਪਿੰਦਰ ਸਿੰਘ ਹੁੰਦਲ ਬਣੇ ਗਲੋਬਲ ਨਿਊਜ਼ ਚੈਨਲ ਦੇ ਨਵੇਂ ਨਿਊਜ਼ ਡਾਇਰੈਕਟਰ। ਗਲੋਬਲ BC ਦੇ ਸਟੇਸ਼ਨ ਮੈਨੇਜਰ ਵਜੋਂ ਵੀ ਨਿਭਾਉਣਗੇ ਜ਼ਿੰਮੇਵਾਰੀ। ਬਰੈਂਪਟਨ ਸ਼ਹਿਰ ਵਿੱਚ ਸਵਿਕ ਹਸਪਤਾਲ ਦੇ ਐਮਰਜੈਂਸੀ ਵਾਰਡ ਦਾ ਨਾਮ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਰੱਖਿਆ ਗਿਆ। ਸਾਈਨ ਵੱਡੇ ਅੱਖਰਾਂ ਵਿੱਚ ਲਾਉਣ ਦਾ ਰਸਮੀ ਵਰਚੁਅਲ ਇਵੈਂਟ ਦਾ ਆਯੋਜਨ। ਉੱਘੇ ਬਿਜ਼ਨਸਮੈਨ ਭਾਈ ਕਰਨੈਲ ਸਿੰਘ ਖਾਲਸਾ ਵੱਲੋਂ ਕੀਤੀ ਗਈ ਸਾਈਨ ਦੀ ਸੇਵਾ। ਕੈਨੇਡਾ ਵਿੱਚ ਕੋਵਿਡ-19 ਵੈਕਸੀਨ ਦੇ ਟਾਸਕ ਫੋਰਸ ਮੁਖੀ ਬਣੇ ਜਨਰਲ ਹਿਲੀਅਰ ਦਾ ਬਿਆਨ। ਵੈਕਸੀਨ ਬਣਨ ਦਾ ਮੁੱਖ ਟੀਚਾ ਪਹਿਲਾਂ ਹੈਲਥ ਕੇਅਰ ਵਰਕਰਸ ਅਤੇ ਜ਼ਿਆਦਾ ਖਤਰੇ ਨਾਲ ਲੋਕਾਂ ਤੱਕ ਪਹੁੰਚਾਉਣਾ। ਸਰਕਾਰ ਨਾਲ ਮਿਲ ਕੇ ਰਣਨੀਤੀ ਕੀਤੀ ਜਾ ਰਹੀ ਹੈ ਤਿਆਰ। ਅਮਰੀਕਾ ਦੇ ਫ੍ਰੀਜ਼ਨੋ ਵਿੱਚ ਵਾਪਰਿਆ ਰੇਲ ਹਾਦਸਾ। ਰੇਲ ਅਤੇ ਵੈਨ ਦੀ ਆਪਸੀ ਟੱਕਰ ਵਿੱਚ ਇੱਕ ਬੱਚੇ ਦੀ ਮੌਤ, 2 ਜ਼ਖਮੀ। ਤੇ ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਭਾਰਤੀ ਕਿਸਾਨਾਂ ਦੇ ਹੱਕ ਵਿੱਚ ਪੰਜਾਬੀ ਭਾਈਚਾਰੇ ਵੱਲੋਂ ਕਾਰ ਰੈਲੀ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਕਰਕੇ ਨੌਜਵਾਨਾਂ ਨੇ 1000 ਕਾਰਾਂ ਰਾਹੀਂ ਸ਼ਮੂਲੀਅਤ ਕੀਤੀ। ਇਹ ਕਾਰ ਰੈਲੀ ਸਰੀ ਦੇ ਸਿਨੇਪਲੈਕਸ ਸਟ੍ਰਾਬੇਰੀ ਹਿੱਲ ਪਾਰਕਿੰਗ ਤੋਂ ਸ਼ੁਰੂ ਹੋਈ ਅਤੇ ਵੈਨਕੂਵਰ ਵਿਖੇ ਇੰਡੀਅਨ ਕੌਂਸਲੇਟ ਆਫਿਸ ਦੇ ਸਾਹਮਣੇ ਸਮਾਪਤ ਹੋਈ। ਰੈਲੀ ਵਿੱਚ ਪਹੁੰਚੇ ਪੰਜਾਬੀ ਨੌਜਵਾਨਾਂ ਵੱਲੋਂ ਇੰਡੀਅਨ ਕੌਂਸਲੇਟ ਆਫਿਸ ਦੇ ਸਾਹਮਣੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਭਾਰਤ ਵਿੱਚ ਨਵੇਂ ਖੇਤੀਬਾੜੀ ਕਾਨੂੰਨਾਂ ਦਾ ਵਿਰੋਧ ਕਰਦਿਆਂ ਪੰਜਾਬੀ ਕਿਸਾਨਾਂ ਨਾਲ ਇਕਮੁੱਠਤਾ ਦਾ ਪ੍ਰਗਟਾਵਾ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਪੰਜਾਬ ਅਤੇ ਭਾਰਤ ਦੇ ਹੋਰ ਰਾਜਾਂ ਦੇ ਸੰਘਰਸ਼ਸ਼ੀਲ ਕਿਸਾਨਾਂ ਨਾਲ ਆਪਣੀ ਹਮਾਇਤ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਤੋਂ 3 ਨਵੇਂ ਖੇਤੀਬਾੜੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕੀਤੀ। ਬੁਲਾਰਿਆਂ ਨੇ ਸ਼ਾਂਤਮਈ ਸੰਘਰਸ਼ ਕਰ ਰਹੇ ਕਿਸਾਨਾਂ ਵਿਰੁੱਧ ਵਰਤੀ ਗਈ ਗੈਰ ਕਾਨੂੰਨੀ ਤਾਕਤ ਦੀ ਨਿਖੇਧੀ ਕੀਤੀ ਹੈ। ਪੰਜਾਬੀ ਭਾਈਚਾਰੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਕੈਨੇਡੀਅਨ ਹਾਕੀ ਨੂੰ ਪੰਜਾਬੀ ਕਮੈਂਟਰੀ ਰਾਹੀਂ ਹਰਮਨ ਪਿਆਰੀ ਬਣਾਉਣ ਵਾਲੇ ਉੱਘੇ ਜਰਨਲਿਸਟ ਭੁਪਿੰਦਰ ਸਿੰਘ ਹੁੰਦਲ ਨੂੰ ਕੈਨੇਡਾ ਦੇ ਪ੍ਰਸਿੱਧ ਚੈਨਲ ਗਲੋਬਲ ਨਿਊਜ਼ ਦਾ ਨਵਾਂ ਨਿਊਜ਼ ਡਾਇਰੈਕਟਰ ਨਿਯੁਕਤ ਕੀਤਾ ਗਿਆ ਹੈ ਅਤੇ ਗਲੋਬਲ BC ਦੇ ਸਟੇਸ਼ਨ ਮੈਨੇਜਰ ਵਜੋਂ ਵੀ ਜ਼ਿੰਮੇਵਾਰੀ ਨਿਭਾਉਣਗੇ। 15 ਦਸੰਬਰ ਨੂੰ ਆਪਣਾ ਅਹੁਦਾ ਸੰਭਾਲ ਲੈਣਗੇ ਤੇ ਗਲੋਬਲ BC ਦੇ ਪ੍ਰੈਜ਼ੀਡੈਂਟ ਅਲੈਗਜ਼ੈਂਡਰਾ ਹੈਡਰਸਨ ਨੇ ਭੁਪਿੰਦਰ ਹੁੰਦਲ ਦੀ ਨਿਯੁਕਤੀ ਦਾ ਐਲਾਨ ਕਰਦਿਆਂ ਕਿਹਾ ਕਿ ਭੁਪਿੰਦਰ ਹੁੰਦਲ ਦੇ ਵਿਸ਼ਾਲ ਤਜਰਬੇ ਅਤੇ ਅਦਭੁਤ ਊਰਜਾ ਤੋਂ ਗਲੋਬਲ ਨਿਊਜ਼ ਨੂੰ ਚੰਗੀ ਸੇਧ ਮਿਲੇਗੀ। ਕੈਨੇਡਾ ਦੇ ਸ਼ਹਿਰ ਪੋਰਟ ਅਲਬਨੀ ਦੇ ਜੰਪਲ ਭੁਪਿੰਦਰ ਹੁੰਦਲ ਨੇ ਆਪਣੀ ਇਸ ਨਿਯੁਕਤੀ ਉੱਪਰ ਖੁਸ਼ੀ ਪ੍ਰਗਟ ਕਰਦਿਆਂ ਕਿਹਾ ਕਿ ਉਹ BC TV ਅਤੇ ਟੋਨੀ ਪਾਂਸ ਦਾ ਨਿਊਜ਼ ਆਵਰ ਸ਼ੋਅ ਵੇਖਦਿਆਂ ਵੱਡਾ ਹੋਇਆ ਅਤੇ ਅਜਿਹੇ TV ਚੈਨਲ ਦੀ ਅਗਵਾਈ ਕਰਨਾ ਉਸ ਲਈ ਬੇहद ਮਾਣ ਵਾਲੀ ਗੱਲ ਹੈ। ਤੇ ਗੱਲ ਕਰਦੇ ਹਾਂ ਦੇਸ਼ ਭਰ ਵਿੱਚ ਫੈਲੇ ਕਰੋਨਾ ਵਾਇਰਸ ਦੇ ਪ੍ਰਸਾਰ ਦੀ। ਤਾਂ ਵਾਇਰਸ ਦੀ ਲਾਗ ਦੇ ਪ੍ਰਸਾਰ ਨੂੰ ਰੋਕਣ ਲਈ ਇਸ ਦੇ ਲੱਛਣ ਵਿਖਾਉਣ ਵਾਲੇ ਲੋਕਾਂ ਲਈ ਕੁਆਰੰਟਾਈਨ ਹੋਣਾ ਬਹੁਤ ਮਹੱਤਵਪੂਰਨ ਹੈ। ਇਸ ਸਮੇਂ ਅਮਰੀਕਾ ਵਿੱਚ ਬਿਮਾਰੀ ਨਿਯੰਤਰਣ ਤੇ ਰੋਕਥਾਮ ਕੇਂਦਰ CDC ਕਰੋਨਾ ਵਾਇਰਸ ਦੇ ਸੰਪਰਕ ਵਿੱਚ ਆਉਣ ਤੋਂ ਬਾਅਦ ਅਲੱਗ ਹੋਣ ਵਾਲੇ ਦਿਨਾਂ ਦੀ ਗਿਣਤੀ ਨੂੰ 14 ਦਿਨਾਂ ਤੋਂ ਘਟਾ ਕੇ 7 ਤੋਂ 10 ਦਿਨ ਕਰ ਰਿਹਾ ਹੈ। CDC ਦੇ ਡਾਇਰੈਕਟਰ ਡਾਕਟਰ ਰਾਬਰਟ ਰੈਡਫੀਲਡ ਨੇ ਮੰਗਲਵਾਰ ਨੂੰ ਕਰੋਨਾ ਵਾਇਰਸ ਟਾਸਕ ਫੋਰਸ ਦੀ ਬੈਠਕ ਦੌਰਾਨ ਐਲਾਨ ਕੀਤਾ ਹੈ। ਡਾਕਟਰ ਰੈਡਫੀਲਡ ਨੇ ਉਪ ਰਾਸ਼ਟਰਪਤੀ ਮਾਈਕ ਪੈਂਸ ਅਤੇ ਵਾਈਟ ਹਾਊਸ ਦੀ ਕਰੋਨਾ ਵਾਇਰਸ ਟਾਸਕ ਫੋਰਸ ਨੂੰ ਦੱਸਿਆ ਕਿ CDC ਕਿਸੇ ਵਿਅਕਤੀ ਦੇ ਕੋਵਿਡ-19 ਨਾਲ ਪੀੜਿਤ ਵਿਅਕਤੀ ਦੇ ਨਾਲ ਸੰਪਰਕ ਵਿੱਚ ਆਉਣ ਤੇ ਇਕਾਂਤ ਹੋਣ ਵਾਲੇ ਦਿਨਾਂ ਦੀ ਗਿਣਤੀ ਘਟਾਉਣ ਬਾਰੇ ਜਲਦੀ ਹੀ ਨਵੇਂ ਨਿਰਦੇਸ਼ ਜਾਰੀ ਕਰੇਗਾ। ਇਨ੍ਹਾਂ ਨਵੇਂ ਦਿਸ਼ਾ ਨਿਰਦੇਸ਼ਾਂ ਵਿੱਚ ਵਾਇਰਸ ਪੀੜਿਤ ਨਾਲ ਸੰਪਰਕ ਕਰਨ ਵਾਲੇ ਵਿਅਕਤੀ ਲਈ 7 ਤੋਂ 10 ਦਿਨਾਂ ਲਈ ਅਲੱਗ ਰਹਿਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ, ਜਿਹੜੇ ਕਿ ਅਸਲ ਵਿੱਚ ਸਿਫਾਰਿਸ਼ ਕੀਤੇ 14 ਦਿਨਾਂ ਤੋਂ ਘੱਟ ਹੈ। ਨਵੇਂ ਦਿਸ਼ਾ ਨਿਰਦੇਸ਼ਾਂ ਮੁਤਾਬਕ ਵਾਇਰਸ ਦੇ ਸੰਪਰਕ ਵਿੱਚ ਆਇਆ ਵਿਅਕਤੀ ਆਪਣੇ ਕੁਆਰੰਟਾਈਨ ਸਮੇਂ ਨੂੰ 7 ਦਿਨਾਂ ਬਾਅਦ ਇੱਕ ਨਕਾਰਾਤਮਕ ਕੋਵਿਡ-19 ਟੈਸਟ ਨਾਲ ਜਾਂ ਬਿਨਾਂ ਕਿਸੇ ਟੈਸਟ ਦੇ 10 ਦਿਨਾਂ ਤੋਂ ਬਾਅਦ ਖਤਮ ਕਰ ਸਕਦਾ ਹੈ। ਅਮਰੀਕਾ ਦੇ ਫ੍ਰੀਜ਼ਨੋ ਪੁਲਿਸ ਦੇ ਮੁਤਾਬਕ ਮੰਗਲਵਾਰ ਦੀ ਰਾਤ ਟ੍ਰੇਨ ਨੇ ਇੱਕ ਪਰਿਵਾਰਕ ਵੈਨ ਨੂੰ ਕ੍ਰਿਸਮਸ ਟ੍ਰੀ ਲੇਨ ਨੇੜੇ ਟੱਕਰ ਮਾਰ ਕੇ ਚਕਨਾਚੂਰ ਕਰ ਦਿੱਤਾ ਤੇ ਇਸ ਹਾਦਸੇ ਵਿੱਚ ਇੱਕ ਛੋਟੇ ਬੱਚੇ ਦੀ ਮੌਤ ਹੋਣ ਦੀ ਖਬਰ ਹੈ। ਇਹ ਹਾਦਸਾ ਸ਼ਾਮ 5:30 ਵਜੇ ਦੇ ਕਰੀਬ ਵਾਪਰਿਆ। ਮਾਰੋਆ ਅਤੇ ਸ਼ੀਲਡਸ ਐਵਨਿਊ ਦੇ ਚੁਰਾਹੇ ਦੇ ਬਿਲਕੁਲ ਪੱਛਮ ਵਿੱਚ ਵਾਪਰਿਆ ਹਾਦਸਾ, ਜਿੱਥੇ ਇੱਕ ਐਮਟ੍ਰੈਕ ਟ੍ਰੇਨ ਚਿੱਟੇ ਰੰਗ ਦੀ ਇੱਕ ਮਿਨੀ ਵੈਨ ਨਾਲ ਟਕਰਾ ਗਈ, ਜਿਸ ਵਿੱਚ ਪਰਿਵਾਰ ਦੇ 4 ਮੈਂਬਰ ਸਵਾਰ ਸਨ। ਫ੍ਰੀਜ਼ਨੋ ਪੁਲਿਸ ਨੇ ਲੈਫਟੀਨੈਂਟ ਆਂਡਰੂ ਵੈਨਸ ਨੇ ਜਾਣਕਾਰੀ ਦਿੱਤੀ ਹੈ ਕਿ ਜਾਂਚਕਰਤਾ ਅਜੇ ਵੀ ਇਹ ਨਿਰਧਾਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਮਿਨੀ ਵੈਨ ਰੇਲ ਪਟਰੀਆਂ ਤੇ ਕਿਵੇਂ ਫਸ ਗਈ ਅਤੇ ਰੇਲਵੇ ਕ੍ਰਾਸਿੰਗ ਫਾਟਕ ਦੇ ਹੇਠਾਂ ਜਾਣ ਵੇਲੇ ਇਹ ਹਾਦਸਾ ਕਿਵੇਂ ਵਾਪਰਿਆ। ਇਸ ਹਾਦਸੇ ਦੌਰਾਨ ਮਰਨ ਵਾਲੇ ਬੱਚੇ ਦੀ ਉਮਰ ਦਾ ਫਿਲਹਾਲ ਪਤਾ ਨਹੀਂ ਲੱਗ ਪਾਇਆ। ਬੈਂਸਨ ਨੇ ਕਿਹਾ ਕਿ ਹਾਦਸਾ ਹੋਣ ਦੇ ਕਈ ਗਵਾਹ ਨੇ ਅਤੇ ਅਧਿਕਾਰੀ ਬਿਆਨ ਇਕੱਠੇ ਕਰ ਰਹੇ ਨੇ। ਇਸ ਦਾ ਇਲਾਵਾ ਰੇਲ ਗੱਡੀ ਦੀ ਟੱਕਰ ਕਾਰਨ ਮਿਨੀ ਵੈਨ ਵਿੱਚ ਸਵਾਰ 2 ਹੋਰ ਵਿਅਕਤੀਆਂ ਨੂੰ ਸੱਟਾਂ ਲੱਗੀਆਂ ਤੇ ਪੂਰੇ ਪਰਿਵਾਰ ਨੂੰ ਸਥਾਨਕ ਹਸਪਤਾਲ ਲਿਜਾਇਆ ਗਿਆ।
ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦੱਸਿਆ ਕਿ ਕੈਨੇਡਾ ਸਰਕਾਰ ਨੇ ਬੀਤੇ ਦਿਨੀ ਕੋਵਿਡ-19 ਪਲਾਨ ਲਿਆਂਦਾ ਹੈ ਜਿਸ ਕਾਰਨ ਕਰੋਨਾ ਦੀ ਦੂਜੀ ਲਹਿਰ ਦੌਰਾਨ ਨਜਿੱਠਿਆ ਜਾ ਸਕੇ। ਉਨ੍ਹਾਂ ਕਿਹਾ ਕਿ ਸਰਕਾਰ ਲਗਾਤਾਰ ਕਰੋਨਾ ਤੋਂ ਬਚਾਅ ਲਈ ਲੋਕਾਂ ਲਈ ਢਾਲ ਬਣ ਰਹੀ ਹੈ। ਇਸ ਤੋਂ ਇਲਾਵਾ ਉਨ੍ਹਾਂ ਨੇ ਕੈਨੇਡਾ ਵਿੱਚ PPE ਕਿੱਟਾਂ ਦੇ ਉਤਪਾਦਨ ਅਤੇ ਰੈਪਿਡ ਟੈਸਟਿੰਗ ਬਾਰੇ ਵੀ ਜਾਣਕਾਰੀ ਦਿੱਤੀ ਹੈ। We presented our government's plan to support Canadians through the second wave of COVID-19 and rebuild a strong, resilient economy. There are lots of important measures to cover, but first, I want to start with fighting COVID-19, because right now, job one remains protecting you and your family. To date, we've secured billions of pieces of PPE, tens of millions of rapid test kits, and signed deals for hundreds of millions of doses of 7 vaccine candidates. Canada now has the most diverse portfolio of any country for vaccines. We're in the right place to have access to safe, effective vaccines as soon as possible. As the co-founder of Moderna said over the weekend, Canada was among the first to pre-order their vaccine doses. We are guaranteed some of Moderna's first batch if the vaccine is safe and approved. Already, Moderna has submitted their candidate for Health Canada review, as have Pfizer-BioNTech and AstraZeneca Oxford. And just yesterday, Johnson & Johnson joined this list as the 4th candidate for Health Canada review. As I outlined on Friday, our government is also working around the clock with the provinces and territories and through the new National Operations Centre on the vaccine rollout. We've invested in everything from freezers to needles to be sure we can reach every Canadian who wants a vaccine, no matter where they live. 8 of every $10 spent in Canada to fight COVID-19 and support Canadians has been spent by the federal government. This includes the investments we've made for PPE, testing, and vaccines. It also includes the historic measures we've rolled out for families, small businesses, young people, and seniors. These are programs that you've relied on to help get you through this crisis, to help put food on your table or afford your rent, to save your small businesses, to keep your job, to make sure we make it through as best as we possibly can all together. In the second wave, you may still need that support. We all remember what happened when the previous government cut support too quickly following the 2008-2009 recession. That will not be our approach. We'll continue to be there for the middle class and those working hard to join it, whatever it takes, as long as it takes, until we get through this pandemic. ओंटारियो ਦੀ ਸਿਹਤ ਮੰਤਰੀ ਕ੍ਰਿਸਟੀਨ ਇਲੀਅਟ ਨੇ ਕੋਵਿਡ-19 ਵੈਕਸੀਨ ਲਈ ਬਣਾਈ ਗਈ ਟਾਸਕ ਫੋਰਸ ਬਾਰੇ ਜਾਣਕਾਰੀ ਦਿੱਤੀ। ਉਨ੍ਹਾਂ ਦੱਸਿਆ ਕਿ ਰਿਕ ਹਿਲੀਅਰ ਨੂੰ ਇਸ ਟਾਸਕ ਫੋਰਸ ਦਾ ਮੁਖੀ ਬਣਾਇਆ ਗਿਆ ਹੈ। ਉਨ੍ਹਾਂ ਕਿਹਾ ਕਿ ਸਰਕਾਰ ਕੋਰੋਨਾ ਵੈਕਸੀਨ ਵੰਡ ਲਈ ਰਣਨੀਤੀ ਬਣਾ ਰਹੀ ਹੈ। ਉਨ੍ਹਾਂ ਦੱਸਿਆ ਕਿ ਇਸ ਸੰਬੰਧੀ ਫਾਰਮਾਸਿਊਟੀਕਲ, ਸਿਹਤ ਦੇਖਭਾਲ ਅਤੇ ਲੌਜਿਸਟਿਕ ਸੈਕਟਰ ਦੇ ਮਾਹਿਰਾਂ ਤੋਂ ਸਲਾਹ ਵੀ ਲਈ ਜਾ ਰਹੀ ਹੈ। We just had an amazing tour of McKesson's warehouse here in Brampton. They have this impressive facility and another one in Trenton. They employ 140 people here and 7,000 across the province. In this 115,000 square foot warehouse alone, there are 9,000 different prescriptions. We're here today because this is one of the many conversations we're having about the rollout of the COVID vaccine next year. As General Hillier has said, we will be ready by December 31st. But we know this is going to be the largest logistical undertaking that we've had in Ontario in a generation. We have to get this vaccine to every corner of this province. It's no small feat, and we know we can't do it alone. We need the help of businesses and people with the necessary expertise in logistics, technology, patient care, and pharmaceuticals. We will be leveraging the expertise and resources right here in Ontario from both the public and private sectors who already play an important role in supporting the storage, distribution, transportation, administration, tracking and monitoring of pharmaceuticals, including vaccines, in the province.
These partnerships will be essential in supporting the province's large-scale logistical efforts for Ontario's COVID-19 vaccination program led by General Hillier. ਕੋਵਿਡ-19 ਵੈਕਸੀਨ ਦੇ ਟਾਸਕ ਫੋਰਸ ਮੁਖੀ ਜਨਰਲ ਹਿਲੀਅਰ ਦਾ ਕਹਿਣਾ ਹੈ ਕਿ ਕੋਵਿਡ-19 ਵੈਕਸੀਨ ਵੰਡ ਲਈ ਓਟਾਰੀਓ ਸਰਕਾਰ ਦੀਆਂ ਤਿਆਰੀਆਂ ਜ਼ੋਰਾਂ-ਸ਼ੋਰਾਂ ਤੇ ਚੱਲ ਰਹੀਆਂ ਨੇ ਅਤੇ ਸਰਕਾਰ ਦੇ ਨਾਲ ਮਿਲ ਕੇ ਵੈਕਸੀਨ ਵੰਡ ਦੀ ਰਣਨੀਤੀ ਬਣਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਵੈਕਸੀਨ ਵੰਡ ਦਾ ਮੁੱਖ ਟੀਚਾ ਪਹਿਲਾਂ ਹੈਲਥ ਕੇਅਰ ਵਰਕਰਸ ਅਤੇ ਜ਼ਿਆਦਾ ਖਤਰੇ ਵਾਲੇ ਲੋਕਾਂ ਤੱਕ ਪਹੁੰਚਾਉਣਾ ਹੈ ਤਾਂ ਜੋ ਅੱਗੇ ਵਾਇਰਸ ਦੇ ਫੈਲਾਅ ਨੂੰ ਰੋਕਿਆ ਜਾ ਸਕੇ। The prioritization, obviously that's the decision of the leaders of the province of Ontario to make. Clearly, I think we're all agreed that the most vulnerable of our population who get hit first and worse by this terrible virus are right up there. And secondly, those healthcare workers who are obviously often in close contact with people who have COVID-19, therefore run a higher risk of catching it, therefore run a high risk of retransmitting it, are right as the top number 1 and number 2 priorities. It's easy to say that, but when you operationalize it and bring it down to you have 50,000 vaccines and you have them available on this day, then you want to be very careful. In some cases, those two priorities I think will probably go together. If you do, for example, a long-term care home, it would be silly to me, it seems, to recommend anything else than do the people inside that can be vaccinated, plus the care workers who go in and out of that home each day. And so I think those things will resolve themselves. We want to be ready by 31 December, yes, but we also know that over the next 2 weeks we're going to do the bulk of our work in getting ready, and then we'll have the details that you've just asked about. When you talk about storage in a facility like this, let me also say thank you to Rebecca and Dimitri and Renee here, and most importantly, the 140 people, 150 people that work here for the incredible work that they do. This is an awesome facility and confirms for me just what private enterprise and private business in Canada can do so well. And all of a sudden, I don't worry about the distribution of a vaccine across the great province of Ontario, because these people do this every single day. And you know, one of the things that we got from this was that every day from this facility, somebody reaches out to, with a delivery or a shipment, every single pharmacy and health unit in Ontario, every single day. And so I don't worry about the distribution anymore. The storage of the vaccine, I think we'll be able to move the vaccines almost as quickly as we get them, so that we don't waste any time between arriving from the producer to going into the arms, being thawed and prepared, and going into the arms of those who are waiting to get it. And it seems to me we'll always have more people wanting to get it in those first two priorities than we'll have vaccines for in the first quarter of 2021. And so we're launched. We've got a lot of work going on. We're going to wrap up a lot of that stuff in the next 14 days because we want to be ready, and then we want to exercise that we're ready, and then we want to actually be there to do the job no later than the 31st of December. ਜਿੱਥੇ ਕਰੋਨਾ ਵੈਕਸੀਨ ਨੂੰ ਲੈ ਕੇ ਲਗਾਤਾਰ ਕੈਨੇਡਾ ਸਰਕਾਰ ਦੇ ਬਿਆਨ ਸਾਹਮਣੇ ਆ ਰਹੇ ਨੇ, ਉੱਥੇ ਹੀ ਐਨਡੀਪੀ ਆਗੂ ਜਗਮੀਤ ਸਿੰਘ ਨੇ ਕਰੋਨਾ ਵੈਕਸੀਨ ਤੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਜਗਮੀਤ ਨੇ ਕਰੋਨਾ ਵੈਕਸੀਨ ਦੇ ਪ੍ਰਭਾਵ ਬਾਰੇ ਬਜ਼ੁਰਗਾਂ ਲਈ ਚਿੰਤਾ ਜ਼ਾਹਿਰ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਕੈਨੇਡਾ ਦੀ ਅਰਥ ਵਿਵਸਥਾ ਬਾਰੇ ਵੀ ਗੱਲਬਾਤ ਕੀਤੀ। So today I raised a question which is really impacting a lot of seniors, the fact that there are, based on the medical experts, about 3 million Canadians that will receive the vaccines in the earliest phase. But based on Canada's census, there's over 4.5 million seniors over the age of 70. So the Prime Minister Trudeau and the Liberal government have to answer the question, which seniors will be receiving the vaccine and which will have to wait? This is clearly an example of why the lack of a plan for the vaccines is exposing a serious weakness in the Canadian government, the Liberal government's response to COVID-19. This is something we're going to continue to push for, that we want to have a clear plan. We want to know that all seniors are going to receive the vaccine and that people who are in the front lines are going to receive the vaccine. There's got to be a better plan, and the Liberals so far have failed. Well, I want to see the plan laid out in its entirety, and I think a couple of elements that of the plan. One, we need to know what it is so that we can then evaluate it, we can make decisions. I've given the example of Australia because Australia right now, you can Google their entire plan, exactly who is going to get the vaccine, what the various scenarios are, if one vaccine is successful and one is not. They've laid it all out so people can take a look at it. That would help us. But I think guiding our decision-making should be heeding the advice of the medical experts, and I've got full confidence in Dr. Tam as one of the leading public health experts in our country. So that's not the question. I'm concerned about the fact that there hasn't been a clear and comprehensive plan laid out, and other countries have done so.
That's really my concern. I want to see that plan, and I want to be able to evaluate the entire plan. One part of the plan we do know is that it will be up to the provinces to make decisions about distribution of the vaccine, also decisions about who will receive the vaccine. Do you think the federal government should have an outweighed ability to influence the provinces on what they should do on that front, or do you trust the provinces to make those decisions on their own? Well, I think that we should make sure that the decisions that are being made are following the best advice of the evidence and the science and the public health experts. That should be really the focus, and there should be no debate about that. We should hear from the experts. We should hear the evidence and make an evidence-based decision that the experts are advising. That should be the way we move forward. Whether it's provincial or federal or any other level of government, we should always be making decisions in that way. And when it comes to something as serious as a vaccine, that's what I hope happens, that we're making a decision based on what the best evidence tells us. ਮਿਸਿਸਾਗਾ ਮਾਲਟਨ ਦੇ ਐਮਪੀਪੀ ਦੀਪਕ ਆਨੰਦ ਨੇ ਸੰਸਦ ਵਿੱਚ ਗਿਵਿੰਗ ਟਿਊਜ਼ਡੇ ਬਾਰੇ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਜ਼ਿੰਦਗੀ ਤੋਂ ਵੱਡਾ ਕੋਈ ਤੋਹਫਾ ਨਹੀਂ ਹੋ ਸਕਦਾ। ਉਹਨਾਂ ਕਿਹਾ ਕਿ ਛੁੱਟੀਆਂ ਦੇ ਮੌਸਮ ਨੂੰ ਯਾਦਗਾਰੀ ਬਣਾਉਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਅੰਗਦਾਨ ਕਰਨ ਲਈ ਵੀ ਲੋਕਾਂ ਨੂੰ ਪ੍ਰੇਰਿਤ ਕੀਤਾ। As per Ontario's Trillium Gift of Life network, each organ donation can save up to 8 lives and enhance up to 75 more through organ donation, through tissue donation. My apologies, Mr. Speaker. Thanks to Amar Karma, a not-for-profit organization from Mississauga Malton that has been working tirelessly to raise awareness on organ donation for over a decade. Unfortunately, still, there are over 1,600 Ontarians on the wait list for organ transplant, and every 3 days someone on that list dies of a preventable death. With a heavy heart, Mr. Speaker, I remind members of a recent tragedy. On November 7, Dante Sebastian Andretta from Brampton, an innocent 12-year-old boy, was hit by a stray bullet and died in a hospital 4 days later. Mr. Speaker, Dante lost his life, but Dante created a legacy that will live on forever. Through organ donation, Dante has gone on to save 9 lives at a tender age of 12 years, who will live their life to the fullest. Dante's heroic legacy and generosity should be a message to 65% of Ontarians that have not registered their consent for organ donation. In Mississauga alone, Mr. Speaker, the registration is only 22%. I urge everyone, please register your consent at bdonor.ca. Your deed will live on. With less people going to Service Ontario, Ontario numbers are further down. Please take 2 minutes, spend those 2 minutes, and you can help others, you can save lives. Let's spread the word and save the lives. Thank you, Mr. Thank you. ਕੈਨੇਡਾ ਦੇ ਸ਼ਹਿਰ ਬਰੈਂਪਟਨ ਵਿੱਚ ਮੰਗਲਵਾਰ ਸ਼ਾਮ ਨੂੰ ਇੱਕ ਘਰ ਵਿੱਚ ਅੱਗ ਲੱਗੀ, ਜਿਸ ਕਾਰਨ ਇੱਕ ਔਰਤ ਤੇ ਉਸ ਦਾ ਪੁੱਤ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਨਵਾਦਾ ਕੋਰਟ ਦੇ ਬੋਵੇਡ ਡਰਾਈਵ ਈਸਟ ਅਤੇ ਨੌ ਸਮਿਥ ਸਟਰੀਟ ਤੇ ਸਥਿਤ ਇੱਕ ਘਰ ਵਿੱਚ ਸ਼ਾਮ ਦੇ ਸਮੇਂ ਅੱਗ ਲੱਗੀ ਅਤੇ 2 ਵਾਰ ਅਲਾਰਮ ਵੱਜੇ। ਫਾਇਰ ਫਾਈਟਰਸ ਨੇ ਸਮੇਂ ਸਿਰ ਪੁੱਜ ਕੇ ਉਹਨਾਂ ਨੂੰ ਬਾਹਰ ਕੱਢਿਆ, ਨਹੀਂ ਤਾਂ ਜੇਕਰ ਥੋੜੀ ਵੀ ਦੇਰ ਹੋ ਜਾਂਦੀ ਤਾਂ ਕਾਫੀ ਨੁਕਸਾਨ ਹੋ ਸਕਦਾ ਸੀ। ਦੱਸਿਆ ਜਾ ਰਿਹਾ ਹੈ ਕਿ ਘਰ ਦੀ ਬੇਸਮੈਂਟ ਵਿੱਚ ਅੱਗ ਲੱਗੀ ਅਤੇ ਮਾਂ ਪੁੱਤ ਇੱਥੇ ਫਸ ਗਏ ਸਨ। ਜਿਸ ਤਰ੍ਹਾਂ ਦੇ ਹਾਲਾਤ ਸਨ, ਫਾਇਰ ਫਾਈਟਰਸ ਵੀ ਬਹੁਤ ਮੁਸ਼ਕਿਲ ਨਾਲ ਉਹਨਾਂ ਨੂੰ ਬਾਹਰ ਕੱਢ ਸਕੇ। ਦੱਸਿਆ ਜਾ ਰਿਹਾ ਹੈ ਕਿ ਦੋਹਾਂ ਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਤੇ ਉਹਨਾਂ ਦੀ ਸਥਿਤੀ ਬਾਰੇ ਅਜੇ ਜਾਣਕਾਰੀ ਨਹੀਂ ਮਿਲ ਸਕੀ। ਲੋਕਾਂ ਨੇ ਵੀ ਫਾਇਰ ਫਾਈਟਰਸ ਦੀ ਫੁਰਤੀ ਦੀ ਸਿਫਤ ਕੀਤੀ ਹੈ। ਕੈਨੇਡਾ ਦੇ ਨਿਊ ਬ੍ਰੈਸਵਿਕ ਜਨਤਕ ਸਿਹਤ ਵਿਭਾਗ ਨੇ ਦੱਸਿਆ ਕਿ ਇੱਥੇ ਕੋਰੋਨਾ ਦੇ 7 ਹੋਰ ਮਾਮਲੇ ਸਾਹਮਣੇ ਆਏ ਨੇ ਅਤੇ ਇਸ ਕਾਰਨ ਸੂਬੇ ਵਿੱਚ ਕੋਰੋਨਾ ਦੇ ਸਰਗਰਮ ਮਰੀਜ਼ਾਂ ਦੀ ਗਿਣਤੀ 116 ਹੋ ਗਈ ਹੈ। ਉਹਨਾਂ ਦੱਸਿਆ ਕਿ ਨਵੇਂ ਮਾਮਲੇ ਸੁਪਰ ਸਪਰੈਡਰ ਨਾਲ ਜੁੜੇ ਨੇ, ਭਾਵ ਇਹ ਲੋਕ ਇਕੱਠੇ ਇੱਕੋ ਥਾਂ ਤੋਂ ਕੋਰੋਨਾ ਦੇ ਸ਼ਿਕਾਰ ਹੋਏ ਨੇ। ਨਵੇਂ ਮਾਮਲਿਆਂ ਵਿੱਚੋਂ 4 ਜ਼ੋਨ 2 ਅਤੇ 3 ਜ਼ੋਨ 3 ਨਾਲ ਸੰਬੰਧਿਤ ਨੇ। ਸੂਬੇ ਵਿੱਚ ਹੁਣ ਤੱਕ 508 ਲੋਕ ਕੋਰੋਨਾ ਦੇ ਸ਼ਿਕਾਰ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ 385 ਲੋਕ ਸਿਹਤਯਾਬ ਵੀ ਹੋ ਚੁੱਕੇ ਨੇ। ਸੂਬੇ ਵਿੱਚ ਕੋਰੋਨਾ ਕਾਰਨ 7 ਲੋਕਾਂ ਦੀ ਜਾਨ ਚਲੀ ਗਈ ਹੈ। ਇਸ ਸੂਬੇ ਨੂੰ ਕਾਫੀ ਸੁਰੱਖਿਅਤ ਮੰਨਿਆ ਜਾ ਰਿਹਾ ਸੀ, ਪਰ ਕੋਰੋਨਾ ਇੱਥੇ ਵੀ ਪੈਰ ਪਸਾਰਦਾ ਹੋਇਆ ਨਜ਼ਰ ਆ ਰਿਹਾ ਹੈ। ਲਗਭਗ 1,26,678 ਲੋਕਾਂ ਦਾ ਕੋਰੋਨਾ ਟੈਸਟ ਹੋ ਚੁੱਕਾ ਹੈ। ਮੰਗਲਵਾਰ ਨੂੰ ਡਾਕਟਰ ਜੈਨੀਫਰ ਰੂਸੇਲ ਨੇ ਦੱਸਿਆ ਕਿ ਸੈਨ ਜੋਨ ਖੇਤਰ ਵਿੱਚ ਕੋਰੋਨਾ ਦੇ 60 ਮਾਮਲੇ ਹੋਰ ਸਾਹਮਣੇ ਆ ਸਕਦੇ ਨੇ ਤੇ ਇਹਨਾਂ ਲੋਕਾਂ ਦੇ ਟੈਸਟ ਕੀਤੇ ਜਾਣੇ ਨੇ। ਇਸ ਸਮੇਂ ਸਰਗਰਮ ਕੋਰੋਨਾ ਮਾਮਲਿਆਂ ਵਿੱਚੋਂ 80% ਇਸ ਖੇਤਰ ਦੇ ਮਰੀਜ਼ ਹੀ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਇੱਕ ਸਮਾਗਮ ਵਿੱਚ 34 ਲੋਕਾਂ ਨੇ ਹਿੱਸਾ ਲਿਆ ਸੀ ਅਤੇ ਲੋਕ ਹੋਰ 26 ਲੋਕਾਂ ਨੂੰ ਮਿਲੇ ਸਨ। ਇਸ ਲਈ ਇਹਨਾਂ ਸਭ ਨੂੰ ਆਪਣੇ ਲੱਛਣਾਂ ਦੀ ਨਿਗਰਾਨੀ ਕਰਨ ਲਈ ਕਿਹਾ ਗਿਆ। ਕੌਮਾਂਤਰੀ ਨਿਵੇਸ਼ ਨੂੰ ਹੱਲਾਸ਼ੇਰੀ ਦੇਣ ਤੇ ਓਟਾਰੀਓ ਦੇ ਕਾਰੋਬਾਰਾਂ ਲਈ ਨਵੇਂ ਮੌਕੇ ਤਿਆਰ ਕਰਨ ਲਈ ਓਟਾਰੀਓ ਸਰਕਾਰ ਵੱਲੋਂ ਦਸੰਬਰ ਵਿੱਚ ਭਾਰਤ ਨਾਲ ਵਰਚੁਅਲ ਮਿਸ਼ਨ ਲਾਂਚ ਕੀਤਾ ਜਾ ਰਿਹਾ ਹੈ। ਇਸ ਮਿਸ਼ਨ ਦੀ ਅਗਵਾਈ ਇਕਨੋਮਿਕ ਡਿਵੈਲਪਮੈਂਟ, ਜੌਬ ਕ੍ਰੀਏਸ਼ਨ ਐਂਡ ਟ੍ਰੇਡ ਮੰਤਰੀ
ਵਿਕ ਫ੍ਰੈਡਲੀ ਵੱਲੋਂ ਕੀਤੀ ਜਾਏਗੀ। 1 ਸਾਲ ਪਹਿਲਾਂ ਭਾਰਤ ਲਈ ਪ੍ਰੋਵਿੰਸ ਦੇ ਮਿਸ਼ਨ ਦੀ ਸਫਲਤਾ ਤੋਂ ਬਾਅਦ ਹੀ ਇਹ ਫੈਸਲਾ ਲਿਆ ਗਿਆ ਹੈ। ਪਹਿਲਾਂ ਵਾਲੇ ਮਿਸ਼ਨ ਵਿੱਚ ਓਨਟਾਰੀਓ ਦੀਆਂ ਕੰਪਨੀਆਂ ਦੀਆਂ ਭਾਰਤ ਦੀਆਂ ਕੰਪਨੀਆਂ ਨਾਲ ਲਗਭਗ 150 ਬਿਜ਼ਨਸ ਮੀਟਿੰਗਾਂ ਕੀਤੀਆਂ ਗਈਆਂ, ਜਿਸ ਦੇ ਸਕਾਰਾਤਮਕ ਨਤੀਜੇ ਦੇਖਣ ਨੂੰ ਮਿਲੇ। ਫ੍ਰੈਡਲੀ ਨੇ ਆਖਿਆ ਕਿ ਇਸ ਔਖੀ ਘੜੀ ਵਿੱਚ ਵੀ ਅਸੀਂ ਦੁਨੀਆ ਨੂੰ ਇਹ ਦਿਖਾਉਣਾ ਚਾਹੁੰਦੇ ਹਾਂ ਕਿ ਓਨਟਾਰੀਓ ਅਜੇ ਵੀ ਕਾਰੋਬਾਰ ਅਤੇ ਰੋਜ਼ਗਾਰ ਲਈ ਆਪਣੇ ਸਾਰੇ ਬਦਲ ਖੁੱਲ੍ਹੇ ਰੱਖ ਕੇ ਚੱਲ ਰਿਹਾ ਹੈ। ਓਨਟਾਰੀਓ ਵਿੱਚ ਤਿਆਰ ਵਸਤਾਂ ਦਾ ਦੁਨੀਆ ਵਿੱਚ ਕੋਈ ਸਾਨੀ ਨਹੀਂ ਅਤੇ ਦੁਨੀਆ ਭਰ ਵਿੱਚ ਉਹਨਾਂ ਨੂੰ ਚੰਗੀ ਮਾਨਤਾ ਹਾਸਲ ਹੈ। ਇਸ ਲਈ ਉਹਨਾਂ ਦਾ ਪ੍ਰੋਵਿੰਸ ਨਿਵੇਸ਼ ਤੇ ਕਾਰੋਬਾਰ ਦੇ ਪ੍ਰਸਾਰ ਲਈ ਬਿਹਤਰੀਨ ਥਾਂ ਹੈ। ਇਸ ਵਰਚੁਅਲ ਦੌਰੇ ਨਾਲ ਉਹਨਾਂ ਦੀ ਸਰਕਾਰ ਭਾਰਤ ਦੀਆਂ ਮਾਰਕੀਟਸ ਅਤੇ ਭਾਈਵਾਲੀ ਵਿਕਸਿਤ ਕਰਨੀ ਜਾਰੀ ਰੱਖ ਸਕੇਗੀ। ਇਸ ਨਾਲ ਉਹਨਾਂ ਨੂੰ ਜਲਦ ਤੋਂ ਜਲਦ ਰਿਕਵਰੀ ਹੋਏਗੀ ਅਤੇ ਉਹਨਾਂ ਦਾ ਪ੍ਰੋਵਿੰਸ ਜਲਦ ਮੁੜ ਖੁਸ਼ਹਾਲ ਹੋਏਗਾ। ਫ੍ਰੈਡਲੀ ਨਾਲ ਓਨਟਾਰੀਓ ਦੀਆਂ 13 ਟੈਕ ਕੰਪਨੀਆਂ ਦਾ ਵਫਦ ਭਾਰਤ ਤੇ ਸਾਊਥ ਏਸ਼ੀਆ ਦੀ ਸਭ ਤੋਂ ਵੱਡੀ ਡਿਜੀਟਲ ਅਤੇ ਟੈਕਨੋਲੋਜੀ ਫਰਮ ਨਾਲ ਰਾਬਤਾ ਕਾਇਮ ਕਰੇਗਾ। ਇਸ ਨਾਲ ਦੋਹਾਂ ਦੇਸ਼ਾਂ ਵਿਚਾਲੇ ਨਿਵੇਸ਼ ਤੇ ਕਾਰੋਬਾਰ ਦੇ ਨਵੇਂ ਮੌਕੇ ਪੈਦਾ ਹੋਣਗੇ ਅਤੇ ਭਾਈਵਾਲੀ ਤੇ ਸਾਂਝ ਵਧੇਗੀ। ਇਸ ਵਾਰੀ ਬਹੁਤਾ ਧਿਆਨ ਇਨਫੋਰਮੇਸ਼ਨ ਐਂਡ ਕਮਿਊਨੀਕੇਸ਼ਨ ਟੈਕਨੋਲੋਜੀ ਅਤੇ ਐਡਵਾਂਸਡ ਮੈਨੂਫੈਕਚਰਿੰਗ ਉੱਤੇ ਦਿੱਤਾ ਜਾਏਗਾ। ਬਰੈਂਪਟਨ ਸ਼ਹਿਰ ਵਿੱਚ ਸਿਵਿਕ ਹਸਪਤਾਲ ਦੇ ਐਮਰਜੈਂਸੀ ਵਾਰਡ ਦਾ ਨਾਮ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਰੱਖਿਆ ਗਿਆ ਹੈ, ਜਿਸ ਦਾ ਸਾਈਨ ਵੱਡੇ ਅੱਖਰਾਂ ਵਿੱਚ ਲਗਾਉਣ ਦਾ ਰਸਮੀ ਵਰਚੁਅਲ ਇਵੈਂਟ ਰੱਖਿਆ ਗਿਆ। ਇਸ ਸਾਈਨ ਦੀ ਸੇਵਾ ਉੱਘੇ ਬਿਜ਼ਨਸਮੈਨ ਭਾਈ ਕਰਨੈਲ ਸਿੰਘ ਖਾਲਸਾ ਵੱਲੋਂ ਕੀਤੀ ਜਾ ਰਹੀ ਹੈ। ਰੀਜਨਲ ਕਾਉਂਸਲਰ ਗੁਰਪ੍ਰੀਤ ਸਿੰਘ ਢਿੱਲੋਂ ਵੱਲੋਂ ਵੀ ਇਸ ਉਪਰਾਲੇ ਲਈ ਕਮਿਊਨਿਟੀ ਨੂੰ ਵਧਾਈ ਦਿੱਤੀ ਗਈ। ਜਿਵੇਂ ਕਿ ਸਮੁੱਚੀਆਂ ਸੰਗਤਾਂ ਨੂੰ ਭਲੀ ਪ੍ਰਕਾਰ ਪਤਾ ਹੈ, ਜਦੋਂ ਬਰੈਂਪਟਨ ਸਿਵਿਕ ਹਸਪੀਟਲ ਬਣਿਆ ਹੈ ਲਗਭਗ 15 ਸਾਲ ਪਹਿਲਾਂ, ਉਦੋਂ ਸੰਗਤਾਂ ਨੇ $2 ਮਿਲੀਅਨ ਇਕੱਠਾ ਕਰਕੇ ਦਿੱਤਾ ਸੀ ਮੀਡੀਆ ਦੁਆਰਾ, ਜਿਸ ਦੇ ਬਦਲ ਵਿੱਚ ਮੈਨੇਜਮੈਂਟ ਨੇ ਸੋਚਿਆ ਕਿ ਅਸੀਂ ਇਸ ਐਮਰਜੈਂਸੀ ਡਿਪਾਰਟਮੈਂਟ ਦਾ ਨਾਮ ਗੁਰੂ ਨਾਨਕ ਡਿਪਾਰਟਮੈਂਟ ਰੱਖਾਂਗੇ। ਪਰ ਜਦੋਂ ਨਾਮ ਲਿਖਿਆ ਗਿਆ, ਕਿੱਥੇ ਲਿਖਣਾ ਹੈ, ਕਿੰਨਾ ਅੱਖਰਾਂ 'ਚ ਲਿਖਣਾ, ਪੰਜਾਬੀ 'ਚ, ਅੰਗਰੇਜ਼ੀ 'ਚ, ਇਹ ਕਿਸੇ ਨੇ ਉਹਦੇ ਉੱਤੇ ਗੌਰ ਨਹੀਂ ਕੀਤਾ। ਜਿਹੜਾ ਕਿ ਬਹੁਤ ਛੋਟਾ ਦਿਸਦਾ ਨਹੀਂ ਸੀ, ਉਹ ਲਿਖਿਆ ਗਿਆ ਅਤੇ ਨੀਵਾਂ ਕਰਕੇ, ਜਿੱਥੇ ਆਮ ਲੋਕ ਫੜ ਕੇ ਸਿਗਰਟਾਂ ਪੀਂਦੇ ਸਨ, ਜਿਨ੍ਹਾਂ ਨੂੰ ਪਤਾ ਨਹੀਂ ਗੁਰੂ ਨਾਨਕ ਦੇਵ ਜੀ ਬਾਰੇ। ਦਾਸ ਜਦੋਂ ਵੀ ਉੱਥੇ ਲੰਘਦਾ ਸੀ, 5 ਸਾਲ 6 ਸਾਲ ਲਗਭਗ ਮੇਰਾ ਘਰ ਉੱਧਰ ਰਿਹਾ, ਜਦੋਂ ਵੀ ਮੈਂ ਉੱਥੇ ਲੰਘਦਾ ਲਾਈਟਾਂ ਰੈੱਡ ਹੁੰਦੀਆਂ ਸਨ, ਮੈਂ ਅਰਦਾਸ ਕਰਦਾ ਸੀ ਮਹਾਰਾਜ ਮਨ ਦੇ ਵਿੱਚ, ਮਹਾਰਾਜ ਮੈਨੂੰ ਇਹ ਸੇਵਾ ਬਖਸ਼ੋ, ਵੱਡਾ ਨਾਮ ਗੁਰੂ, ਕਿਉਂਕਿ ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਦਾ ਨਾਮ ਬਹੁਤ ਉੱਚਾ ਵੱਡਾ ਹੈ। ਜਿਹੜਾ ਹੁਣ ਪੜ੍ਹਿਆ ਕਰੂਗਾ, ਦਾਸ ਨੂੰ ਵੀ ਸੇਵਾ ਮਿਲੀ ਹੈ, ਮੈਂ ਵੀ ਧੰਨਤਾ ਦਾ ਯੋਗ ਹਾਂ, ਕਿਉਂਕਿ $16,000 ਦਾ ਐਸਟੀਮੇਟ ਦਿੱਤਾ ਮੈਨੂੰ ਮੈਨੇਜਮੈਂਟ ਨੇ, ਜਿਹੜਾ ਕਿ ਦਾਸ ਨੇ ਆਪਣੀ ਜੋ ਮਹਾਰਾਜ ਮਾਇਆ ਬਖਸ਼ੀ ਉਹਦੇ ਵਿੱਚੋਂ ਸੇਵਾ ਕਰਾਉਣੀ ਹੈ। ਇਹ ਹੁਣ ਅਜੇ ਜੇ ਉਹਨਾਂ ਨੇ ਪਿਛਲੇ ਵੀਕ ਇਹਨੂੰ ਮੌਕਾ ਕਹਿੰਦੇ, ਮੌਕਾ ਰਫਲੀ ਸਾਨੂੰ ਸਾਈਨ ਹੈ ਜੋ ਇਹੋ ਜਿਹਾ ਲੱਗੇਗਾ, ਜਿਹਨੂੰ ਆਪਾਂ ਰਸਮੀ ਉਦਘਾਟਨ ਕਹਿੰਦੇ ਹਾਂ, ਉਹ ਕੀਤਾ ਹੈ। ਜਿਹੜਾ ਅਜੇ ਉਦਘਾਟਨ ਹੋਣਾ ਹੈ, ਇੰਸਟਾਲ ਹੋਣਾ ਜਿੱਦਣ, ਉਹ ਕੋਵਿਡ ਦੇ ਬਾਅਦ ਜਨਵਰੀ, ਆਫਟਰ ਜਨਵਰੀ ਹੋਵੇਗਾ, ਜਿਹਦੇ ਵਿੱਚ ਅਸੀਂ ਸੰਗਤਾਂ ਦਾ ਵੱਡਾ ਇਕੱਠ ਕਰਾਂਗੇ। ਇਹ ਮੇਰਾ ਫੁਰਨਾ ਹੈ। ਜਿਹੜੇ ਦੂਜੇ ਲੋਕ ਨੇ ਉਹ ਵੀ ਪੁੱਛਣ ਸਾਤੋਂ ਗੁਰੂ ਨਾਨਕ ਦੇਵ ਜੀ ਕੌਣ ਨੇ, ਜਿਨ੍ਹਾਂ ਨੇ ਨਾਮ ਤੇ ਡਿਪਾਰਟਮੈਂਟ ਐਮਰਜੈਂਸੀ ਰੱਖਿਆ ਹਸਪੀਟਲ ਨੇ, ਤਾਂ ਕਿ ਗੁਰੂ ਨਾਨਕ ਦਾ ਨਾਮ ਹਰ ਜਵਾਨ ਤੇ ਹੋਵੇ। ਇਹ ਦਾਸ ਦਾ ਫੁਰਨਾ ਹੈ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡਾ ਰੀਜਨਲ ਕਾਉਂਸਲਰ ਵਾਰਡ 9 ਅਤੇ 10 ਤੋਂ ਗੁਰਪ੍ਰੀਤ ਸਿੰਘ ਢਿੱਲੋਂ। ਤੇ ਪਿਛਲੇ ਦਿਨੇ ਸੈਰੇਮੋਨੀ ਹੋਈ ਸੀਗੀ ਬਰੈਂਪਟਨ ਸਿਵਿਕ ਹਸਪੀਟਲ ਤੇ, ਜਿੱਥੇ ਉਹਨਾਂ ਨੇ ਅਨਵੇਲ ਕੀਤਾ ਜੋ ਗੁਰੂ ਨਾਨਕ ਇਮਰਜੈਂਸੀ ਸਰਵਿਸਿਜ਼ ਦਾ ਸਾਈਨ ਹੈ। ਤੇ ਸਾਡੀ ਕਮਿਊਨਿਟੀ ਵਾਸਤੇ ਬਹੁਤ ਵੱਡਾ ਅਚੀਵਮੈਂਟ ਹੈ, ਕਿਉਂਕਿ ਸਾਡੇ ਜਿਹੜੇ ਸਾਊਥ ਏਸ਼ੀਅਨ ਕਮਿਊਨਿਟੀ, ਸਿੱਖ ਕਮਿਊਨਿਟੀ ਨੂੰ ਕਾਫੀ ਸਾਲ ਇੱਥੇ ਹੋ ਗਏ ਨੇ ਆਏ ਨੂੰ, ਤੇ 2004 ਦੇ ਵਿੱਚ ਜਦੋਂ ਇਹ ਹਸਪਤਾਲ ਬਣਿਆ ਸੀਗਾ, $25 ਮਿਲੀਅਨ ਆਲਮੋਸਟ ਸਾਡੀ ਕਮਿਊਨਿਟੀ ਨੇ ਰੇਜ਼ ਕੀਤਾ ਸੀਗਾ ਇਸ ਐਮਰਜੈਂਸੀ ਰੂਮ ਵਾਸਤੇ। ਸੋ ਬਰੈਂਪਟਨ ਦੇ ਵਿੱਚ ਕਈ ਡਿਫਰੈਂਟ ਕਮਿਊਨਿਟੀਜ਼ ਨੇ, ਅਸੀਂ ਸਾਰੇ ਕਮਿਊਨਿਟੀਜ਼ ਨੂੰ ਸੈਲੀਬ੍ਰੇਟ ਕਰਦੇ ਹਾਂ, ਭਾਵੇਂ ਐਥਨਿਕ ਕਮਿਊਨਿਟੀ ਹੋਵੇ, ਭਾਵੇਂ ਰਿਲੀਜੀਅਸ ਕਮਿਊਨਿਟੀ ਹੋਵੇ। ਪਰਟੀਕੂਲਰਲੀ ਸਪ੍ਰਿੰਗਡੇਲ, ਕੈਸਲਮੋਰ ਏਰੀਆ, ਗੋਰ ਏਰੀਆ ਦੇ ਵਿੱਚ ਵਾਰਡ 9-10 ਦੇ ਵਿੱਚ ਆਪਣੀ ਸਿੱਖ ਕਮਿਊਨਿਟੀ ਬਹੁਤ ਹੈ। ਤੇ ਇੱਕ ਸਾਈਨ ਵੀ ਹੋ ਗਿਆ ਗੁਰੂ ਨਾਨਕ ਸਾਹਿਬ ਜੀ ਦਾ, ਨਾਲੇ ਪਿਛਲੇ ਸਾਲ ਅਸੀਂ ਇੱਕ ਸਟਰੀਟ ਦਾ ਨਾਮ ਵੀ ਰੱਖਿਆ ਸੀਗਾ ਗੁਰੂ ਨਾਨਕ ਸਟਰੀਟ, ਉਹ ਸਟਰੀਟ ਤੇ ਗੁਰੂ ਨਾਨਕ ਮਿਸ਼ਨ ਗੁਰਦੁਆਰਾ ਵੀ ਹੈਗਾ। ਸੋ ਇਹ ਇੱਕ ਰਿਪਰੈਜ਼ੈਂਟੇਸ਼ਨ ਹੈ ਆਫ ਜੋ
ਫਰੀडम्स ਸਾਨੂੰ ਮਿਲੀਆਂ ਨੇ ਜਿਹੜੀ ਮਲਟੀਕਲਚਰਲਿਜ਼ਮ ਹੈ ਸਾਡੇ ਕੈਨੇਡਾ ਦੇ ਵਿੱਚ ਤੇ ਇਹ ਬਹੁਤ ਵੱਡਾ ਮੈਸੇਜ ਹੈ ਕਿ ਅਸੀਂ ਸਾਰੇ ਧਰਮਾਂ ਨੂੰ ਸਾਰੇ ਲੋਕਾਂ ਨੂੰ ਐਕਸੈਪਟ ਕਰਦੇ ਹਾਂ ਤੇ ਇਹਨਾਂ ਨੂੰ ਰੈਕਗਨਾਈਜ਼ ਵੀ ਕਰਦੇ ਹਾਂ ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਇਨਕਲੂਡ ਕਰਾਂਗੇ ਸੋਸਾਇਟੀ ਦੇ ਵਿੱਚ ਇਹਦਾ ਮਤਲਬ ਕਿ ਸਾਡੀ ਸੋਸਾਇਟੀ ਸਟਰੋਂਗ ਹੋਗੀ ਜੋ ਰਿਲੇਸ਼ਨਸ ਨੇ ਇੱਕ ਦੂਜੇ ਦੇ ਨਾਲ ਉਹ ਵੀ ਸਟਰੋਂਗ ਹੋਣਗੇ ਸੋ ਇਹ ਜਿਹੜਾ ਹਸਪਤਾਲ ਦਾ ਨਾਂ emergency services the building ਦਾ ਨਾਂ ਗੁਰੂ ਨਾਨਕ ਸਾਹਿਬ ਜੀ ਦੇ after ਅਸੀਂ ਰੱਖਿਆ ਵਾ ਮੈਂ ਸਾਰੇ ਸੰਗਤਾਂ ਨੂੰ ਸਾਰੇ ਸਿੱਖ ਕਮਿਊਨਿਟੀ ਇੰਡੀਅਨ ਕਮਿਊਨਿਟੀ ਨੂੰ ਕੰਗ੍ਰੈਚੁਲੇਟ ਕਰਦਾ ਜੀ रुक लेने कुछ होर अहम खबरां वल किसान अंदोलन विच कुदन वाली माता महिंदर कौर दी चोली लोकां ने इज्जत मान पाया जबकि अदाकारा कंगना रनौत नूं लांता पाईयां ने कंगना रनौत बठिंडा दे पिंड बहादुरगढ़ जंडिया दी बजुर्ग महिंदर कौर नूं 100 रुपए पाणा लैके किसान अंदोलन विच कुदन वाली औरत आके पुल कर बैठी है भावें कंगना ने अपना ट्वीट डिलीट कर दिता है पर यह बजुर्ग हुण सीधे तौर पर उसनूं ललकार रही है जिक्र खास है कि माता महिंदर कौर ने अपनी जिंदगी खेतां ते लेखे लगा दी जिस करके उसके शरीर विच कुप पै गया ते माई कंगना नूं मुखातिब हुंदी आखदी है कि वह खेतां विच मेरे नाल नरमा चुगाई दा मुकाबला करे मैं उसनूं 100 नहीं 600 रुपए देवांगी जिक्र खास है कि वड्डी गिनती विच लोग माता महिंदर कौर दी हमायत विच कुद पए ने एक वकील ने तां कंगना नूं माता महिंदर कौर दे मामले विच कानूनी नोटिस भी भेज दिता है उधर यूके दे प्रसिद्ध कारोबारी वाइस सेठी ने तां कंगना नूं माता महिंदर कौर दे नाल खेतां विच अद्धी दिहाड़ी काम करन लई 1 लाख रुपए दी पेशकश कर दित्ती है वाइस सेठी ने कंगना के दावे नूं लैके सब तो ज्यादा रेट ऑफर किया है उन्हों का कहना है कि जबकि खेतों में काम करने वाली महिंदर कौर नूं 100 रुपए दिहाड़ी मिल रही है जो कि बहुत शर्मनाक गल है इतने भी दस दईए कि किसानी संघर्ष दौरान सड़क हादसे लत्त ते गंभीर सट लगन के बावजूद जिला संगरूर की बिरध औरत माता महिंदर कौर दिल्ली मोर्चे च डटी हुई है अजोकी तकनोलॉजी के समय विच ऑनलाइन शॉपिंग इसके फायदों करके सारे ही संसार विच प्रचलित हो रही है अमरीका विच भी ये खरीदारी लोगों की पसंद बन गई है ऑनलाइन शॉपिंग के मामले विच इस हफ्ते का साइबर सोमवार संयुक्त राज के इतिहास विच ऑनलाइन विक्री लई सब तो वड्डा दिन बन गया इस संबंधी एनालिटिक्स के अनुसार खरीदारों ने सोमवार को लगभग $10.8 बिलियन खर्च किए हैं जो कि ई कमर्स खेत्र में एक रिकॉर्ड पद्धर है जिसने पिछले साल के $9.4 बिलियन के रिकॉर्ड को तोड़ दिता है सोमवार के दिन लोगों ने $2.7 बिलियन रात के 7 बजे तो 11 बजे के विचकार खर्च किए जबकि खपतकारां ने खिडौणियां इलैक्ट्रॉनिक्स कपड़े और वस्तां ते प्रति मिनट $12 लाख खर्च किए सोमवार का कुल खर्च इस बिक्री में 15% प्रति साल का वाधा दर्शाता है इस दे नाल ही ब्लैक फ्राइडे की ऑनलाइन बिक्री भी जबरदस्त रही थी इस दौरान उपभोक्तावां ने इस दिन $9 बिलियन ऑनलाइन खर्च किए जो कि पिछले साल की खरीदारी नालों लगभग 22% वध ने भारत में खेती कानूनों खिलाफ संघर्षकारी किसानों की गूंज हुण विदेशों तक भी पहुंच चुकी है विदेशों में बैठे प्रवासी भारतीय भी किसानों की हमायत में नजर आए हैं अजय विच ऑकलैंड कैलिफोर्निया विखे शनिवार 5 दिसंबर को सवेरे 11:30 बजे मिडल हार्बर शोरलाइन पार्क तो किसानों के समर्थन में कार और ट्रक रैली कटी जा रही है यह रैली वक्-वक् पड़ावां तो हुंदियां होइयां शोरलाइन पार्क विखे समाप्त होएगी इस दे नाल ही कोविड-19 के मद्देनजर इस किसान रैली में शामिल होने वालों लई मास्क पाउणा लाजमी होवेगा फिलहाल खबरां दे इस दौर च इन्ना ही इस दे नाल इजाजत दिओ धन्नवाद।